कई वीर सवाल करते अपन भी भाई अमृतपाल सिंह दे केस का की बनिया तां उहदे बारे बाबे उह गल इहो ही आ वी जिहड़ी तरीक वा उह दो जां चार दिन की अगे पई जा रही आ पिछले दो महीने तो करीब जिहड़ा नॉर्मल स्कैजुअल हुंदा वा उह ते 14 दिन का हुंदा वी 14 दिन बाद तरीक पैंदी आ। एक पासे भाऊ जी की मिसेज वास्ते जिहड़े आ उह स्टेज दे उत्तों गलत लफ्ज़ बोले जा रहे होण ते पिछे जिहड़े बाकी बंदे मुश्करियां दे विच हसण रहे होण ते अज उह बंदे इन्नी गल कहण कि अहीं अमृतपाल सिंह दे हक की गलबात करन रहे ते अहीं किदां यकीन कर लईए वी तुसीं दिल दे उत्तों करन रहे हो गल। सो जिहड़े वीर सानू सवाल करदे आ वी तुसीं कुछ नहीं कर रहे जे इदां नहीं करन रहे, वेखो वीर मेरे 20 दे करीब जिहड़ा वकीलां दा पैनल वा जां जिदां काम करन रहा उहनां नूं साडे तों सोझी ज्यादा वा। हुण असीं अपनी तरफों उन्हां नूं कोई भी उन्हां नूं मतलब कि कंपेल नहीं कर सकते जां उन्हां नूं मतलब कि पुश नहीं कर सकते तुसीं इदां करो क्योंकि साडे तों बेहतर उह जाणदे आ कि इस केस नूं किदां हैंडल करना। हुण अपने 27 बंदे अमृतसर जेल दे विच आ उन्हां नूं सानूं अद्धियां दा इहो नहीं पता कि उन्हां दे उत्ते परचे किहड़े किहड़े पाए आ। तुसीं अजे भी अमृतपाल दे रिश्तेदारां दे कन्नां दे विच तुसीं साडे खिलाफ जहर भरन दे हो ते भाई रौंके नूं थोड़ी जी प्रॉब्लम आ सेहत पक्षों ते उन्हां नूं दवाई जिहड़ी आ बहुत जरूरी आ ते इहतों बगैर कोई राह नहीं हैगा। इह कोई शौंक नाल नहीं कीता जा रही भुख हड़ताल कर दिंदे आ जां मतलब कि कीता जांदा उह कोई शौंक नहीं हैगा उन्हां दा, इह मजबूरी बणी जांदी आ कि उत्थे प्रोटेस्ट करन दा होर कोई जिहड़ा वा कोई सोर्स ही है नहींगा, कोई उत्थे कोई नारेबाजी नहीं कर सकदे कोई नहीं कर सकदे, इक्को ही तरीका वा कि इसे तरीके दे नाल ही जिहड़ी अपनी जायज मंग वा उह कीती जा सकदी। कई वारी हुंदा कि आपां प्रोग्राम उलीक लैंदे आ पुलिस जिहड़ी की करदी आ नाके ला के ते बंदे राह दे विचों चुक चुक के ते अंदर करी जांदी आ, फिर उन्हां बंदियां नूं छडाउण लई जिहड़ा एफर्ट करना पैंदा वा पंचायतां नूं पिंड दे मोहतबरां नूं जां कईआं नूं, उह आपां नूं जिहड़ी उह अपनी एक्सट्रा एनर्जी वेस्ट हुंदी आ। तुसीं इह लैवल सैट कीता वी जे किसे ने कौम दी गल करनी आ उहनूं जेल कट्टणी जरूरी आ, पहिलां उह जेल जावे, जेल कट्ट के बाहर आवे जां फिर उह बंदे ने किते बंदे मारे होण ਉਹ ਫਿਰ ਕੌਮ ਦੀ ਗੱਲਬਾਤ ਕਰ ਸਕਦਾ। ਜੀ ਭਾਊ ਜੀ ਪੰਜਾਬ ਗਏ ਆ ਆਪਾਂ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਕੋਈ ਵੀ ਆਪ ਹੁਦਰੀ ਜਿਹੜੀ ਆ ਜਥੇਬੰਦੀ ਦੇ ਮਸਲੇ ਦੇ ਵਿੱਚ ਜਾਂ ਆਪਣੇ ਸਿੰਘਾਂ ਦੇ ਮਸਲੇ ਦੇ ਵਿੱਚ ਨਹੀਂ ਕੀਤੀ, ਜਿੰਨਾ ਸਾਨੂੰ ਉਹਨਾਂ ਨੇ ਕੰਮ ਕਿਹਾ ਵਾ ਅਸੀਂ ਓਨਾ ਹੀ ਕੀਤਾ ਵਾ। ਹਾਂਜੀ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਵੀਰਾਂ ਨੂੰ। ਨਹੀਂ ਨਹੀਂ ਵਟਸਐਪ कैमरा उधर ले दूजी साइड नू ही ते आवाज दा पब्बे माड़ा जिहा दस्सियो मेरे वीर भी आवाज सही आ जां किदां, बाकी आपां गल्लबात शुरू करदे आ ते उम्मीद करदे आ कि सारे वीर मेरे तुसीं चढ़दी कला दे विच होवोगे ते जो कुछ पिछले एक दिन तो ही कोई आपां पोस्टां कुछ वेखियां सी ਤੇ ਉਹਨਾਂ ਦੇ ਅਕੋਰਡਿੰਗ ਜਿਹੜਾ ਵਾ ਹੁਣ ਆਪਾਂ ਨੂੰ ਜਵਾਬ ਮੈਨੂੰ ਲੱਗਦਾ ਸੀ ਕਿ ਉਹ ਗੱਲਬਾਤ ਆਪਾਂ ਨੂੰ ਥੋੜ੍ਹੀ ਜਿਹੀ ਸਿੰਘਾਂ ਨਾਲ ਜਿਹੜੀ ਆਪਣੇ ਨਾਲ ਕਰਨੀ ਚਾਹੀਦੀ ਆ ਤੇ ਸ਼ਾਇਦ ਆਪਾਂ ਨੂੰ ਕੁਝ ਨਾ ਕੁਝ ਬੰਦਿਆਂ ਦੇ ਦਿਲਾਂ ਦੇ ਵਿੱਚ ਸਵਾਲ ਵੀ ਕਾਫੀ ਹੁੰਦੇ ਆ ਤੇ ਉਹ ਵੀਰ ਕਈ ਮੈਸੇਜ ਵੀ ਕਰਦੇ ਆ ਪਰ ਆਪਣਾ ਤੁਹਾਨੂੰ ਪਤਾ ਹੀ ਆ ਵੀ ਸਕੈਜੂਅਲ ਜਿਹੜਾ ਵਾ ਉਹ ਆਪਣਾ ਇਦਾਂ ਦਾ ਹੁੰਦਾ ਵੀ ਰੋਜ਼ ਆਪਾਂ ਮੈਸੇਜ ਵੀ ਨਹੀਂ ਚੈੱਕ ਕਰ ਸਕਦੇ ਕਿਉਂਕਿ 12-13 ਘੰਟੇ ਤਾਂ ਆਪਣੇ ਡਰਾਈਵ ਦੇ ਲੰਘ ਜਾਂਦੇ ਆ ਅਤੇ ਸਾਰਿਆਂ ਦੇ ਜਵਾਬ ਵੀ ਨਹੀਂ ਦੇ ਹੁੰਦੇ। ਜਿਨ੍ਹਾਂ ਵੀਰਾਂ ਕੋਲ ਮੇਰਾ ਨੰਬਰ ਹੈਗਾ ਉਹ ਵਟਸਐਪ 'ਤੇ ਵੀ ਆ ਜਾਂਦੇ ਆ ਪਰ ਉਹ ਇੱਕ ਹੁਣ ਜਿਹੜਾ ਉਹ ਚਵੜਪੁਣਾ ਹੈਰੀ ਕਲੈਕਸ਼ਨ ਵਾਲੇ ਨੇ ਕੀਤਾ ਸੀ ਉਹਦਾ ਕਰਕੇ ਵਟਸਐਪ 'ਤੇ ਵੀ ਕਾਫੀ ਖਲਾਰਾ ਪਿਆ ਰਹਿੰਦਾ ਵਾ ਅਤੇ ਮੇਰੇ ਤੋਂ ਵਟਸਐਪ 'ਤੇ ਮੈਸੇਜ ਵੀ ਜਿਹੜੇ ਉਹ ਪੂਰੇ ਚੈੱਕ ਨਹੀਂ ਹੁੰਦੇ। ਕਈ ਵਾਰੀ ਮਤਲਬ ਜਿਹੜਾ ਬੰਦਾ ਇੱਕ ਦੋ ਵਾਰੀ ਮੈਸੇਜ ਕਰਦਾ ਉਹਦਾ ਤਾਂ ਸ਼ੋ ਹੋ ਜਾਂਦਾ ਪਰ ਉਹਨੇ ਜਿਹੜਾ ਚਵੜਪੁਣਾ ਕੀਤਾ ਸੀ ਉਸ ਤੋਂ ਬਾਅਦ ਮੈਨੂੰ ਕਾਫੀ ਲੋਕਾਂ ਨੇ ਜਿੱਦਾਂ ਉਹ ਬਕਵਾਸ ਜੀ ਮਾਰੀ ਸੀ ਉਹਨੇ ਤੇ ਉਹਦਾ ਕਰਕੇ ਮੈਸੇਜ ਕਰੀ ਜਾਂਦੇ ਆ ਲੋਕ ਸਿਆਣੇ ਬਿਆਣੇ ਪਾਗਲ ਹੋਏ ਆ ਸਿਰਫ ਇੱਕ ਬਲਿਊ ਵੇਖ ਲਓ ਉਹਦਾ ਕਰਕੇ ਹੈ ਨਾ। ਸੋ ਗੱਲਬਾਤ ਕਰਨੀ ਸੀ ਆਪਾਂ ਨੂੰ ਵੀਰਾਂ ਨੂੰ ਕਿ ਜਿਹੜੇ ਕਈ ਵੀਰ ਸਵਾਲ ਕਰਦੇ ਆਪਾਂ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦਾ ਕੀ ਬਣਿਆ ਤਾਂ ਉਹਦੇ ਬਾਰੇ ਬਾਬੇ ਉਹ ਗੱਲ ਇਹੋ ਹੀ ਆ ਵੀ ਜਿਹੜੀ ਤਰੀਕ ਵਾ ਉਹ 2 ਜਾਂ 4 ਦਿਨ ਦੀ ਅੱਗੇ ਪਈ ਜਾ ਰਹੀ ਆ ਪਿਛਲੇ 2 ਮਹੀਨੇ ਤੋਂ ਕਰੀਬ, ਜਿਹੜਾ ਨੋਰਮਲ ਸਕੈਜੂਅਲ ਹੁੰਦਾ ਵਾ ਉਹ ਤੇ 14 ਦਿਨ ਦਾ ਹੁੰਦਾ ਵੀ 14 ਦਿਨ ਬਾਅਦ ਤਰੀਕ ਪੈਂਦੀ ਆ ਪਰ ਇਸ ਕੇਸ ਦੇ ਵਿੱਚ ਆਪਣੇ 'ਚ ਕੀ ਬਣ ਰਿਹਾ ਵਾ ਵੀ ਕਰੀਬ ਤਰੀਕ ਕਦੀ 2 ਦਿਨ ਦੀ ਪੈ ਜਾਂਦੀ ਆ, ਕਦੀ 4 ਦਿਨ ਦੀ ਪੈ ਜਾਂਦੀ ਆ, ਕਦੀ 5 ਦਿਨ ਦੀ ਪੈ ਜਾਂਦੀ ਆ, ਜਿੱਦਾਂ ਪਿਛਲੀ ਹੁਣ
एक पहला 7 नूं पई, फिर 10 नूं पई, फिर 15 नूं पई, फिर 28 नूं पई, फिर 3 नूं, फिर 5 नूं, ते हुण 8 नूं पई जी। सो बहुते वीर कहिंदे आ वी तुसीं कोई प्रोग्राम नहीं दिंदे, तुसीं कोई प्रोग्राम उलीकदे नहीं जां प्रोग्राम दिंदे नहीं, भाऊ दे बारे तुसीं की करन रहे हो। तो वेखो असीं बाई जी, वेखो जिहड़ी जिहड़ा जथेबंदी दा काम आ ਉਹ ਤਾਂ ਉਹਦੇ ਵਿੱਚ ਤਾਂ ਆਪਣੀ ਇੰਟਰਫੇਅਰਿੰਗ ਪਹਿਲਾਂ ਹੀ ਕੋਈ ਨਹੀਂ ਹੈਗੀ, ਜਿਹੜੀ ਸਾਡੀ ਹੀ ਸਾਡੀ ਟੀਮ ਵੱਲੋਂ, ਅਤੇ ਉਹਦੇ ਵਿੱਚ ਜਿਹੜੀ ਵੀ ਕੋਈ ਗੱਲਬਾਤ ਕਰਦੀ ਸੀ ਉਹ ਭਾਊ ਦੇ ਅਕੋਰਡਿੰਗ ਹੀ ਹੁੰਦੀ ਸੀ। ਅਤੇ ਹੁਣ ਵੀ ਜੋ ਸਾਨੂੰ ਭਾਊ ਵੱਲੋਂ ਮੈਸੇਜ ਆਉਂਦਾ ਵਾ, ਕੋਈ ਵਕੀਲ ਲਿਆਣ ਕੇ ਦਿੰਦੇ ਆ ਸਾਨੂੰ ਜਾਂ ਕੋਈ ਗੱਲਬਾਤ ਹੁੰਦੀ, ਤਾਂ ਅਸੀਂ ਉਹਦੇ ਅਕੋਰਡਿੰਗ ਜਿਹੜੀ ਆ ਉਹ ਗੱਲਬਾਤ ਤੁਹਾਡੇ ਮੂਹਰੇ ਰੱਖਦੇ ਹਾਂ। ਉਹ ਜਿੰਨੀ ਕੁ ਗੱਲਬਾਤ ਸਾਨੂੰ ਤੁਹਾਡੇ ਮੂਹਰੇ ਰੱਖਣ ਨੂੰ ਕਿਹਾ ਜਾਂਦਾ, ਅਸੀਂ ਉਹੀ ਗੱਲ ਤੁਹਾਡੇ ਮੂਹਰੇ ਰੱਖਦੇ ਹਾਂ। ਅਸੀਂ ਆਪਣੀ ਤਰਫੋਂ ਕੋਈ ਵੀ ਜਿਹੜੀ ਗੱਲਬਾਤ ਆ ਉਹ ਸੰਗਤ ਦੇ ਤੱਕ ਨਹੀਂ ਕੋਈ ਵੀ ਪਹੁੰਚਾਉਂਦੇ, ਕਿਉਂਕਿ ਸਾਨੂੰ ਵੀ ਕਿਤੇ ਨਾ ਕਿਤੇ ਇਹੀ ਡਰ ਹੁੰਦਾ ਵਾ ਵੀ ਸਾਡੀ ਵੱਲੋਂ ਕੋਈ ਗਲਤ ਸਟੇਟਮੈਂਟ ਜਿਹੜੀ ਆ ਉਹ ਨਾ ਪੋਸਟ ਹੋ ਜੇ, ਕੋਈ ਇੱਦਾਂ ਦੀ ਗੱਲ ਜਿਹੜੀ ਕਿ ਸਾਡੇ ਸਿੰਘਾਂ ਦੇ ਵਰਖਿਲਾਫ ਚਲੀ ਜੇ। ਅਸੀਂ ਨਹੀਂ ਚਾਹੁੰਦੇ ਵੀ ਕੋਈ ਉੱਦਾਂ ਦੀ ਕੋਈ ਗੱਲ ਸਾਡੇ ਮੂੰਹੋਂ ਨਿਕਲ ਜੇ ਜਾਂ ਸਾਡੀ ਵਾਲ ਦੇ ਉੱਤੇ ਪਵੇ। ਸੋ ਸਾਨੂੰ ਜਿੰਨਾ ਕੁ ਭਾਊ ਜੀ ਦਾ ਮੈਸੇਜ ਆਉਂਦਾ ਵਾ, ਜਿਹੜੀ ਚੀਜ਼ ਸਾਨੂੰ ਉਹ ਕਹਿ ਦਿੰਦੇ ਆ, ਅਸੀਂ ਉਨਾ ਕੁ ਹੀ ਕੰਮ ਕਰ ਰਹੇ ਹਾਂ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਉਹਨਾਂ ਦੇ ਅਕੋਰਡਿੰਗ ਹੀ ਕੰਮ ਕੀਤਾ ਵਾ। ਜਿਉਂ ਉਹ ਭਾਊ ਜੀ ਪੰਜਾਬ ਗਏ ਆ, ਆਪਾਂ ਉਦੋਂ ਤੋਂ ਲੈ ਕੇ ਅਤੇ ਹੁਣ ਤੱਕ ਕੋਈ ਵੀ ਆਪਹੁਦਰੀ ਜਿਹੜੀ ਆ ਜਥੇਬੰਦੀ ਦੇ ਮਸਲੇ ਦੇ ਵਿੱਚ ਜਾਂ ਆਪਣੇ ਸਿੰਘਾਂ ਦੇ ਮਸਲੇ ਦੇ ਵਿੱਚ ਨਹੀਂ ਕੀਤੀ। ਜਿੰਨਾ ਸਾਨੂੰ ਉਹਨਾਂ ਨੇ ਕੰਮ ਕਿਹਾ ਵਾ ਅਸੀਂ ਉਨਾ ਹੀ ਕੀਤਾ ਵਾ, ਅਤੇ ਹੁਣ ਵੀ ਜਿਹੜੀ ਕੋਈ ਗੱਲਬਾਤ ਹੁੰਦੀ ਆ ਸੰਗਤ ਵਿੱਚ ਰੱਖਣ ਵਾਲੀ ਉਹ ਉਨੀ ਕੁ ਹੀ ਗੱਲਬਾਤ ਕਰਦੇ ਹਾਂ ਜਿੰਨੀ ਕੁ ਸਾਨੂੰ ਭਾਊ ਵੱਲੋਂ ਪਹੁੰਚਦੀ ਆ ਵਕੀਲ ਖਾਰੇ ਰਾਹੀਂ, ਅਤੇ ਅਸੀਂ ਉਨਾ ਕੁ ਹੀ ਕੰਮ ਜਿਹੜਾ ਵਾ ਉਹ ਅੱਗੇ ਤੁਹਾਡੇ ਵਿਚਕਾਰ ਰੱਖਦੇ ਹਾਂ। ਹੁਣ ਜੋ ਗੱਲਬਾਤ ਹੁਣ ਭਾਈ ਸਾਹਿਬ ਹੁਣਾਂ ਨੇ ਕੀਤੀ ਸੀ ਆਪਾਂ ਨੂੰ ਵੀ ਆਪਣੇ ਆਹ ਚੱਕਰ ਪੈਣ ਡਿਆ ਵੀ ਸਾਨੂੰ ਫਿਰ, ਕਿਉਂਕਿ ਉੱਥੇ ਹੁਣ ਜਿਹੜੇ ਮੰਤਰੀ ਹੋ ਗਿਆ ਜਾਂ ਇੱਕ ਦੋ ਸਿੰਘ ਹੋਰ ਹੈਗੇ ਆ, ਭਾਈ ਕੁਲਵੰਤ ਸਿੰਘ ਰੌਂਕੇ ਆ, ਉਹਨਾਂ ਨੂੰ ਉਹਨਾਂ ਦੀਆਂ ਕੁਝ ਦਵਾਈਆਂ ਜਿਹੜੀਆਂ ਵਾ ਉਹ ਕੰਟੀਨਿਊ ਚੱਲਦੀਆਂ ਵਾ, ਖਾਸ ਕਰ ਭਾਈ ਰੌਂਕੇ ਦੀਆਂ। ਅਤੇ ਭਾਈ ਰੌਂਕੇ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਸਿਹਤ ਪੱਖੋਂ, ਅਤੇ ਉਹਨਾਂ ਨੂੰ ਦਵਾਈ ਜਿਹੜੀ ਆ ਬਹੁਤ ਜ਼ਰੂਰੀ ਆ, ਅਤੇ ਉਹਦੇ ਅਕੋਰਡਿੰਗ ਹੀ ਹੁਣ ਜਿਹੜੀ ਆ ਰੌਲਾ ਫਿਰ ਪਿਆ ਸੀ ਵੀ ਵਕੀਲਾਂ ਨੇ ਉੱਥੇ ਜਾਣਾ ਸੀ, ਸਾਡੇ ਬੰਦਿਆਂ ਨੇ ਜਾਣਾ ਸੀ, ਸਾਡੇ ਪਰਿਵਾਰਾਂ ਨੇ ਜਾਣਾ ਸੀ, ਅਤੇ ਉਹਨਾਂ ਨੂੰ ਉੱਥੋਂ ਅੰਮ੍ਰਿਤਸਰ ਡੀਸੀ ਨੇ ਜਿਹੜੀ ਆ ਉਹ ਨਹੀਂ ਦਿੱਤੀ ਆਪਣੀ ਕੋਈ ਵੀ ਪਰਮਿਸ਼ਨ ਨਹੀਂ ਦਿੱਤੀ, ਅਤੇ ਉਹ ਉੱਥੋਂ ਖੱਜਲ ਹੋ ਕੇ ਮੁੜ ਆਏ। ਹੁਣ ਉੱਥੇ ਇੱਕ ਬੰਦੇ ਦੇ ਜਾਣ ਦਾ ਜਿਹੜਾ ਖਰਚਾ ਹੈਗਾ ਵਾ ਉਹ 30,000 ਰੁਪਈਆ ਵਾ, ਜੇ ਆਪਾਂ ਪਲੇਨ ਦੀ ਟਿਕਟ ਕਰ ਲਾ ਲਈਏ, ਦਿੱਲੀ ਆਉਣ ਜਾਣ ਦਾ ਖਰਚਾ ਲਾ ਲਈਏ, ਅਤੇ ਉੱਥੇ ਦਿਬੜੂਗੜ੍ਹ ਹੋਟਲ ਦੇ ਵਿੱਚ ਰਹਿਣ ਦਾ ਖਰਚਾ ਲਾਈਏ, ਅਤੇ ਇੱਕ ਬੰਦੇ ਦਾ 30,000 ਰੁਪਈਆ ਖਰਚਾ ਆਉਂਦਾ ਵਾ, ਅਤੇ ਜਦੋਂ ਬੰਦਾ ਇੱਥੋਂ 30-35,000 ਰੁਪਈਆ ਖਰਚ ਕੇ ਇੱਕ ਅਸੀਂ ਭੇਜਣਾ ਵਾ ਜਾਂ ਆਉਣਾ ਵਾ ਜਾਣਾ ਵਾ ਕਿਸੇ ਬੰਦੇ ਨੇ, ਅਤੇ ਉਹਨੂੰ ਮੁੜ ਕੇ ਉੱਥੋਂ ਮਿਲਿਓ ਬਗੈਰ ਜਦੋਂ ਵਾਪਸ ਭੇਜ ਦਿੰਦੇ ਆ, ਅਤੇ ਫਿਰ ਉਹਦੇ ਵਿੱਚ ਸਾਰੇ ਬੰਨਿਓ ਆਪਾਂ ਡੈਮੇਜ ਹੁੰਦੇ, ਸਮਾਂ ਵੀ ਖਰਾਬ ਹੁੰਦਾ ਸਾਡੇ ਪਰਿਵਾਰਾਂ ਦਾ, ਸਾਡੇ ਪਰਿਵਾਰ ਖੱਜਲ ਵੀ ਹੁੰਦੇ ਆ, ਅਤੇ ਫਾਈਨੈਂਸ਼ਲੀ ਵੀ ਅਸੀਂ ਡੈਮੇਜ ਹੁੰਦੇ। ਸੋ ਇਸ ਕਰਕੇ ਭਾਈ ਸਾਹਿਬ ਹੁਣਾਂ ਨੇ ਐਰਕਾਂ ਦੀ ਵਾਰੀ ਇਹ ਜਿਹੜਾ ਉੱਥੇ ਮਤਲਬ ਕਿ ਕੀਤਾ ਸੀ, ਕਿਉਂਕਿ ਇਹ ਤੋਂ ਬਗੈਰ ਕੋਈ ਰਾਹ ਨਹੀਂ ਹੈਗਾ, ਇਹ ਕੋਈ ਸ਼ੌਂਕ ਨਾਲ ਨਹੀਂ ਕੀਤਾ ਜਾ ਰਹੀ, ਭੁੱਖ ਹੜਤਾਲ ਕਰ ਦਿੰਦੇ ਆ ਜਾਂ ਮਤਲਬ ਕਿ ਕੀਤਾ ਜਾਂਦਾ, ਉਹ ਕੋਈ ਸ਼ੌਂਕ ਨਹੀਂ ਹੈਗਾ ਉਹਨਾਂ ਦਾ, ਇਹ ਮਜਬੂਰੀ ਬਣ ਜਾਂਦੀ ਆ ਵੀ ਉੱਥੇ ਪ੍ਰੋਟੈਸਟ ਕਰਨ ਦਾ ਹੋਰ ਕੋਈ ਜਿਹੜਾ ਵਾ ਕੋਈ ਸੋਰਸ ਹੀ ਹੈ ਨਹੀਂ ਗਾ, ਕੋਈ ਉੱਥੇ ਕੋਈ ਨਾਅਰੇਬਾਜ਼ੀ ਨਹੀਂ ਕਰ ਸਕਦੇ, ਕੋਈ ਨਹੀਂ ਕਰ ਸਕਦੇ, ਇੱਕੋ ਹੀ ਤਰੀਕਾ ਵਾ ਵੀ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਆਪਣੀ ਜਾਇਜ਼ ਮੰਗ ਵਾ ਉਹ ਕੀਤੀ ਜਾ ਸਕਦੀ। ਹੁਣ ਉੱਥੇ ਉਹ ਕੋਈ ਗਲਤ ਚੀਜ਼ ਤਾਂ ਮੰਗਣ ਨਹੀਂ ਲੱਗੇ ਉੱਥੇ ਵੀ ਸਾਨੂੰ, ਮਤਲਬ ਕਿ ਕੋਈ ਇੱਦਾਂ ਦੀ ਚੀਜ਼ ਦੋ ਜਿਹੜੀ ਮਤਲਬ ਕਿ ਇਹਨੇ ਨਾ ਕਰ ਸਕਦੇ। ਹੁਣ NSA ਦੀ ਜਿਹੜੇ NSA ਦੇ ਜਿਹੜੇ ਕੈਦੀ ਹੁੰਦੇ ਆ ਉਹਨਾਂ ਨੂੰ ਉਹਨਾਂ ਦੀ ਇੱਕ ਸਪੈਸ਼ਲ ਰਿਕੁਆਇਰਮੈਂਟ ਹੁੰਦੀ ਆ, ਉਹਦੇ ਵਿੱਚ ਉਹਨਾਂ ਨੂੰ TV ਅਖਬਾਰ ਜਾਂ ਮਤਲਬ ਕਿ ਹੋਰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਵਾ ਉਹ ਪ੍ਰੋਵਾਈਡ ਕਰਾਉਣੀਆਂ, ਜਿਹੜਾ ਵਾ ਉਹ ਇਸ ਕਾਨੂੰਨ ਦੇ ਅੰਦਰ ਕੈਦੀਆਂ ਲਈ ਇੱਕ ਆਉਂਦਾ ਵਾ ਆਪਣਾ ਲਾਅ ਦੇ ਅਧੀਨ ਆਉਂਦਾ ਵਾ। ਸੋ ਆਪਣੀ ਜਿਹੜੀ ਉਹ ਗੱਲਬਾਤ ਰੱਖਦੇ ਆ ਉਹਦੇ ਵਿੱਚ ਜੇ ਕਿਤੇ ਲੋੜ ਪੈਂਦੀ ਤਾਂ ਉਹਨਾਂ ਦੇ ਕੋਲੋਂ ਇਹ ਤੋਂ ਬਗੈਰ ਕੋਈ ਹੈ ਨਹੀਂ ਗਾ, ਨਹੀਂ ਹੈਗਾ ਹੋਰ ਕੋਈ ਤਰੀਕਾ ਵੀ ਰੱਖਿਆ ਜਾਵੇ। ਸੋ ਜਿਹੜੇ ਵੀਰ ਸਾਨੂੰ ਸਵਾਲ ਕਰਦੇ ਆ ਵੀ ਤੁਸੀਂ ਕੁਝ ਨਹੀਂ ਕਰ ਰਹੇ ਜੇ ਇੱਦਾਂ ਨਹੀਂ ਕਰਨ ਡੇ, ਵੇਖੋ ਵੀਰ ਮੇਰੇ 20 ਦੇ ਕਰੀਬ ਜਿਹੜਾ ਵਕੀਲਾਂ ਦਾ ਪੈਨਲ ਵਾ ਜਾਂ ਜਿੱਦਾਂ ਕੰਮ ਕਰਨ ਡਿਆ ਉਹਨਾਂ ਨੂੰ ਸਾਡੇ ਤੋਂ ਸੋਝੀ ਜ਼ਿਆਦਾ ਵਾ। ਹੁਣ ਅਸੀਂ ਆਪਣੀ ਤਰਫੋਂ ਉਹਨਾਂ ਨੂੰ ਕੋਈ ਵੀ ਉਹਨਾਂ ਨੂੰ ਮਤਲਬ ਵੀ ਕੰਪੈਲ ਨਹੀਂ ਕਰ ਸਕਦੇ ਜਾਂ ਉਹਨਾਂ ਨੂੰ ਮਤਲਬ ਕਿ ਪੁਸ਼ ਨਹੀਂ ਕਰ ਸਕਦੇ ਤੁਸੀਂ ਇੱਦਾਂ ਕਰੋ ਇੱਦਾਂ ਕਰੋ, ਕਿਉਂਕਿ ਸਾਡੇ ਤੋਂ ਬਿਹਤਰ ਉਹ ਜਾਣਦੇ ਆ ਵੀ ਇਸ ਕੇਸ ਨੂੰ ਕਿੱਦਾਂ ਹੈਂਡਲ ਕਰਨਾ। ਅਸੀਂ ਹੁਣ ਜੇ ਮੈਂ ਕੋਈ ਗੱਲਬਾਤ ਕਰਦਾ ਤਾਂ ਮੈਂ ਭਾਈ ਖਾਰੇ ਨਾਲ ਗੱਲਬਾਤ ਕਰਦਾ ਵਾਂ, ਉਹ ਮੈਨੂੰ ਜਿੰਨੀ ਕੁ ਜਾਣਕਾਰੀ ਉੱਥੋਂ ਭਾਈ ਸਾਹਿਬ ਦਾ ਜੇ ਕੋਈ ਸੁਨੇਹਾ ਹੁੰਦਾ ਵਾ ਤਾਂ ਉਹ ਮੈਨੂੰ ਲਿਆਣ ਕੇ ਦੇ ਦਿੰਦੇ ਆ, ਅਤੇ ਮੈਂ ਜੋ ਮੈਨੂੰ ਭਾਈ ਸਾਹਿਬ ਵੱਲੋਂ ਜਿੰਨਾ ਕੁ ਹੁਕਮ ਹੁੰਦਾ ਉੰਨਾ ਕੁ ਮੈਂ ਤੁਹਾਡੇ ਅੱਗੇ ਰੱਖ ਦਿੰਦਾ। ਉਹੀ ਹੂ ਬਹੂ ਜਿਹੜੀ ਗੱਲਬਾਤ ਆ ਉਹ ਮੈਂ ਤੁਹਾਡੇ ਅੱਗੇ ਰੱਖ ਦਿੰਦਾ।
ਸੋ ਹੁਣ ਜਿਹੜਾ ਮਸਲਾ ਹੋਇਆ ਵਾ ਪਿਛਲੇ ਕੁਝ ਦਿਨਾਂ ਤੋਂ ਹੋਇਆ ਸੀ ਉਹ ਚਲੋ ਜੀ ਉਦਣ ਜਿੱਦਣ ਆਪਾਂ ਪੋਸਟਾਂ ਸ਼ੇਅਰ ਕੀਤੀਆਂ ਵਾ ਸਾਰੀ ਸੰਗਤ ਨੇ ਸਾਡਾ ਸਾਥ ਦਿੱਤਾ ਵਾ ਅਤੇ ਉਸ ਦੇ ਚੱਲਦਿਆਂ ਮਤਲਬ ਕਿ ਉਹ ਦੂਜੇ ਦਿਨ ਜਿਹੜੀ ਸੀ ਉਹ ਅੰਮ੍ਰਿਤਸਰ ਡੀ ਸੀ ਨੇ ਇੰਨੀ ਗੱਲ ਆਪਣੀਆਂ ਮੰਨ ਲਈ ਸੀ ਅਤੇ ਉੱਥੋਂ ਦੇ ਪ੍ਰਸ਼ਾਸਨ ਨੇ ਵੀ ਉਹਦੀਆਂ ਗੱਲਾਂ ਆਪਣੀਆਂ ਮੰਨ ਲਈਆਂ ਸੀ ਅਤੇ ਆਪਾਂ ਉਹਦੇ ਬਾਰੇ ਹੋਰ ਕੋਈ ਗੱਲਬਾਤ ਨਹੀਂ ਕੀਤੀ ਮਾਤਾ ਜੀ ਨੇ ਸਾਰੀ ਸੰਗਤ ਦਾ ਧੰਨਵਾਦ ਵੀ ਕੀਤਾ ਸੀ ਹੁਣ ਇੱਥੇ ਇੱਕ ਗੱਲ ਹੋਰ ਹੋਈ ਆ ਵੀ ਇੱਕ ਆਪਣਾ ਭਰਾ ਵਾ ਗੁਰਪ੍ਰੀਤ ਸਿੰਘ ਜੀਵਨ ਵਾਲਾ ਉਹਨਾਂ ਨੇ ਇੱਕ ਪ੍ਰੋਗਰਾਮ ਆਪਣੀ ਵੱਲੋਂ ਦਿੱਤਾ ਸੀ 8 ਤਰੀਕ ਦਾ ਜੱਲੂਗੜ ਪਿੰਡ ਦੇ ਵਿੱਚ ਉਹਦੇ ਵਿੱਚੋਂ ਮਾਤਾ ਜੀ ਨੇ ਇੰਨੀ ਗੱਲਬਾਤ ਕਹਿ ਦਿੱਤੀ ਵੀ 8 ਤਰੀਕ ਨੂੰ ਸੰਗਤ ਮਤਲਬ ਕਿ ਨਾ ਆਵੇ ਵੀ ਸਾਡੀ ਵੱਲੋਂ ਕੋਈ ਵੀ ਪ੍ਰੋਗਰਾਮ ਜਿਹੜਾ ਉਹ ਨਹੀਂ ਹੈਗਾ ਉਹਦਾ ਕਾਰਨ ਇਹ ਆ ਕਿ ਉੱਥੇ ਜਿਹੜਾ ਪਰਿਵਾਰ ਵੱਲੋਂ ਪਰਿਵਾਰ ਨੂੰ ਕਿਸੇ ਵੀ ਪ੍ਰੋਗਰਾਮ ਦੀ ਜਾਣਕਾਰੀ ਨਹੀਂ ਹੈਗੀ ਬਾਪੂ ਵੱਡੇ ਬਾਪੂ ਜੀ ਜਿਹੜੇ ਆਪਣੇ ਦਾਦਾ ਜੀ ਆ ਉਹਨਾਂ ਦਾ ਚੂਲਾ ਟੁੱਟਾ ਵਾ ਦੋ ਬੰਦੇ ਕਰੀਬ ਉਹਨਾਂ ਦੀ ਦੇਖ ਰੇਖ ਲਈ ਚਾਹੀਦੇ ਆ ਅਤੇ ਬਾਕੀ ਆਪਣੇ ਘਰ ਦੇ ਵੀ ਕੰਮ ਕਾਰ ਹੁੰਦੇ ਆ ਅਤੇ ਘਰ ਉੱਥੇ ਬਾਪੂ ਅਤੇ ਆਪਣਾ ਹਰਪ੍ਰੀਤ ਸਿੰਘ ਜੀ ਸੋ ਉਸ ਪ੍ਰੋਗਰਾਮ ਦੀ ਕੋਈ ਵੀ ਜਾਣਕਾਰੀ ਮਾਤਾ ਜੀ ਦੇ ਜਾਂ ਬਾਪੂ ਜੀ ਦੇ ਕੋਲ ਨਾ ਹੋਣ ਕਰਕੇ ਮਾਤਾ ਜੀ ਨੇ ਇੰਨੀ ਗੱਲਬਾਤ ਕੀਤੀ ਸੀ ਕੁਝ ਬੰਦਿਆਂ ਨੇ ਕਿਹਾ ਕਿ ਜੇ ਆਪਾਂ ਸੰਗਤ ਨੂੰ ਕਵਾਂਗੇ ਨਾ ਤਾਂ ਸੰਗਤ ਤੁਰੂਗੀ ਕਿੱਦਾਂ ਜਾਂ ਕੁਝ ਬੰਦਿਆਂ ਨੇ ਪੋਸਟਾਂ ਕੀਤੀਆਂ ਕਿ ਮਤਲਬ ਕਿ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਪਰਿਵਾਰ ਨਾਲ ਸਲਾਹ ਕਰਨੀ ਸੀ ਜੇ ਸੰਗਤ ਪਿੰਡ ਜੇ 500 ਜਾਂ 1000 ਬੰਦਾ ਵੀ ਸੰਗਤ ਦਾ ਪਿੰਡ ਆ ਜਾਂਦਾ ਵਾ ਤਾਂ ਪਿੰਡ ਦੇ ਵਿੱਚ ਉਹਨਾਂ ਲਈ ਕੋਈ ਜਾਇਜ਼ ਜਿਹਾ ਪ੍ਰਬੰਧ ਵੀ ਹੋਣਾ ਚਾਹੀਦਾ ਉਹਨਾਂ ਲਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਚਾਹੀਦਾ ਵਾ ਉਹਨਾਂ ਲਈ ਜਲ ਦਾ ਪ੍ਰਬੰਧ ਚਾਹੀਦਾ ਵਾ ਉਹਨਾਂ ਲਈ ਚਾਹ ਪਾਣੀ ਦਾ ਪ੍ਰਬੰਧ ਚਾਹੀਦਾ ਵਾ ਉੱਥੇ ਬਹਿਣ ਖਲੋਣ ਦੀ ਕੋਈ ਪ੍ਰਬੰਧ ਚਾਹੀਦਾ ਵਾ ਪਰ ਆਪਾਂ ਐਡੇ ਛੋਟੇ ਜਿਹੇ ਸਮੇਂ ਦੇ ਵਿੱਚ ਮਤਲਬ ਕਿ ਜਿਹੜਾ 2-3 ਦਿਨ ਪਹਿਲਾਂ ਅਨਾਊਂਸਮੈਂਟ ਕਰਕੇ ਅਤੇ 8 ਤਰੀਕ ਨੂੰ ਸਪੈਸ਼ਲੀ ਭਾਊ ਜੀ ਦੇ ਪਿੰਡ ਪਰਿਵਾਰ ਨੂੰ ਕੋਈ ਜਾਣਕਾਰੀ ਨਾ ਹੋਵੇ ਤਾਂ ਆਪਾਂ ਪ੍ਰੋਗਰਾਮ ਲਈ ਤਿਆਰ ਨਹੀਂ ਹੈਗਾ ਪਰਿਵਾਰ ਵੀ ਨਹੀਂ ਹੈਗਾ ਅਤੇ ਅਸੀਂ ਵੀ ਨਹੀਂ ਹੈਗੇ ਕਿਉਂਕਿ ਜੇ ਤਾਂ ਪਤਾ ਹੋਵੇ ਪਰਿਵਾਰ ਨੂੰ ਸਹਿਮਤ ਹੋਵੇ ਪਰਿਵਾਰ ਇੱਦਾਂ ਦੀ ਸਥਿਤੀ 'ਚ ਹੋਵੇ ਕਿਉਂਕਿ ਬਹੁਤੇ ਬੰਦਿਆਂ ਨੂੰ ਤਾਂ ਅੱਜ ਤੱਕ ਇਹ ਵੀ ਨਹੀਂ ਪਤਾ ਵੀ ਪਰਿਵਾਰ ਦੀ ਸਥਿਤੀ ਕੀ ਹੈ ਇਸ ਵੇਲੇ ਵੀ ਜੇ ਤੁਸੀਂ ਵੇਖੋ ਤਾਂ ਭਾਊ ਜੀ ਦਾ ਜਿਹੜਾ ਪਰਿਵਾਰ ਵੀ ਆ ਕੋਈ ਮਤਲਬ ਕਿ ਐਡਾ ਕੁਲਦੀਪ ਸਿੰਘ ਜੀ ਸਾਨੂੰ ਕੁਝ ਪਤਾ ਹੋਊਗਾ ਤਾਂ ਕਰਾਂਗੇ ਨਾ ਮੈਂ ਜਿਹੜੀ ਭਕਾਈ ਮਾਰਨ ਡਿਆ ਉਹ ਤਾਂ ਸੁਣ ਲਓ ਤੂੰ ਕਰ ਦੇਣਾ ਸੀ ਮੈਂ ਕਰਦਾ ਤਾਂ ਤਦ ਜੇ ਮੈਨੂੰ ਪਤਾ ਹੋਵੇ ਜੇ ਸਾਡੇ ਨਾਲ ਕਿਸੇ ਨੇ ਗੱਲਬਾਤ ਕੀਤੀ ਹੋਵੇ ਪਹਿਲਾਂ ਸੁਣ ਤੇ ਲਿਆ ਕਰੋ ਤੁਸੀਂ ਵੀ ਕਹਿ ਮੈਂ ਕੀ ਭਕਾਈ ਮਾਰਨ ਲੱਗਾ ਮੈਂ ਉੱਥੇ ਕਹਿਣਾ ਤੂੰ ਕਰ ਦੇਣਾ ਸੀ ਕਿਸੇ ਨਾਲ ਕੋਈ ਸਲਾਹ ਕਰ ਕੀਤੀ ਹੋਵੇ ਕਿਸੇ ਨੂੰ ਪਤਾ ਹੋਵੇ ਵੀ ਅਸੀਂ ਆ ਭਾਈ ਪ੍ਰਾਗ ਪ੍ਰੋਗਰਾਮ ਰੱਖਣਾ ਵਾ ਇੰਨੀ ਕੁ ਸੰਗਤ ਆ ਸਕਦੀ ਆ ਉੱਥੇ ਟੈਂਟ ਚਾਹੀਦੇ ਆ ਜੇ ਪੰਜਾਬ ਦੇ ਵਿੱਚ ਗਰਮੀ ਆ ਉੱਥੇ ਟੈਂਟ ਚਾਹੀਦਾ ਕੋਈ ਪਾਣੀ ਚਾਹੀਦਾ ਚਾਹ ਪਾਣੀ ਦਾ ਬੰਦੋਬਸਤ ਕੋਈ ਲੰਗਰ ਦਾ ਬੰਦੋਬਸਤ ਹੋਵੇ ਕਰ ਹੁਣ ਮੈਨੂੰ ਤੁਸੀਂ ਕਹੋਗੇ ਵੀ ਤੂੰ ਪ੍ਰਬੰਧ ਕਰ ਦੇ ਤੇ ਮੈਂ ਉੱਥੇ ਜਾ ਕੇ ਮੈਂ ਕਿੱਥੇ ਜਾ ਕੇ ਦਰੀਆਂ ਕਨਾਤਾਂ ਲਾ ਕੇ ਬਹਿ ਜਾ ਥੋੜ੍ਹਾ ਜਿਹਾ ਅਕਲ ਤੋਂ ਕੰਮ ਲਿਆ ਕਰੋ ਮੇਰੇ ਵੀਰ ਕੁਝ ਬੋਲਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਹਰੇਕ ਚੀਜ਼ ਦਾ ਇੱਕ ਪਲੈਨਿੰਗ ਹੁੰਦੀ ਆ ਹਰੇਕ ਚੀਜ਼ ਦੀ ਇੱਕ ਸਲਾਹ ਹੁੰਦੀ ਆ ਕਰਨ ਨੂੰ ਅੱਗੇ ਅਸੀਂ ਕਰਨ ਡਏ ਹਾਂ ਜਿੰਨਾ ਕੁ ਕੰਮ ਚੱਲਣ ਡਿਆ ਜਿੰਨਾ ਕੁ ਜਾਂ ਕੁਝ ਹੋਣ ਡਿਆ ਉਹ ਅਸੀਂ ਕਰਨ ਡਏ ਹਾਂ ਉਹ ਹੋਰ ਤੁਸੀਂ ਨਹੀਂ ਕਰਨ ਡਏ ਸਾਡੇ ਕੋਲ ਜਿੰਨਾ ਕੁ ਕੁਝ ਹੋ ਸਕਦਾ ਵਾ ਭਾਊ ਦੇ ਅਕੋਰਡਿੰਗ ਅਸੀਂ ਜਿੰਨਾ ਕੁ ਹੋ ਸਕਦਾ ਉਹ ਅਸੀਂ ਕਰਨ ਡਏ ਹਾਂ ਅੱਜ ਤੱਕ ਜੇ ਕਿਸੇ ਬੰਦੇ ਨੂੰ ਕਿਹਾ ਵਾ ਤੁਹਾਡੇ ਵਿੱਚੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ ਹੈ ਤਾਂ ਦੱਸੋ ਵੀ ਅਸੀਂ ਨਹੀਂ ਕਰਨ ਡਏ ਸੋ ਬੇਨਤੀ ਹੱਥ ਜੋੜ ਕੇ ਮੇਰੇ ਵੀਰ ਜਿੰਨੇ ਕੁ ਯੋਗੇ ਅਸੀਂ ਹੈਗੇ ਹਾਂ ਕਰਨ ਲੱਗੇ ਹਾਂ ਸੋ ਉਹਨਾਂ ਉਹ ਭਾਈ ਗੁਰਪ੍ਰੀਤ ਸਿੰਘ ਜੀਵਨ ਵਾਲੇ ਦੀ ਅਸੀਂ ਇੱਜ਼ਤ ਕਰਦੇ ਹਾਂ ਸਾਰੇ ਭਰਾਵਾਂ ਦੀ ਭਾਵੇਂ ਸਾਡੀ ਗੱਲਬਾਤ ਉਹਨਾਂ ਨਾਲ ਨਹੀਂ ਹੋਈ ਕਦੀ ਉਹਨਾਂ ਨਾਲ ਮੇਰੀ ਹਾਏ ਹੈਲੋ ਤੱਕ ਵੀ ਨਹੀਂ ਹੋਈ ਪਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਉਹ ਸਤਿਕਾਰ ਅਸੀਂ ਇਸ ਕਰਕੇ ਕਰਦੇ ਹਾਂ ਵੀ ਉਹਨਾਂ ਨੇ ਐਫਰਟ ਕੀਤਾ ਵਾ ਉਹਨਾਂ ਨੇ ਪਿੰਡ ਰੋਡੇ ਦੇ ਵਿੱਚ ਜਿਹੜੀ ਆ ਉੱਥੇ ਵੀ ਪ੍ਰੋਗਰਾਮ ਉਹਨਾਂ ਨੇ ਉਲੀਕਿਆ ਵਾ ਆਪ ਉਹਨਾਂ ਨੇ ਵੇਖੋ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਉਹਨਾਂ ਪ੍ਰੋਗਰਾਮ ਕੀਤਾ ਉਹਨਾਂ ਨੂੰ ਪਤਾ ਸੀ ਵੀ 19 ਤਰੀਕ ਨੂੰ ਅਸੀਂ ਇਸ ਪਿੰਡ ਪ੍ਰੋਗਰਾਮ ਕਰਨਾ ਉੱਥੇ ਸਾਰੇ ਉਹਨਾਂ ਨੇ ਪ੍ਰਬੰਧ ਕੀਤੇ ਹੋਣਗੇ ਪਰ ਆ ਥੋੜ੍ਹੇ ਦਿਨਾਂ ਦੇ ਵਿੱਚ ਪਿੱਛੇ ਜੋ ਕੁਝ ਵੀ ਹੋਇਆ ਵਾ ਗੁਰਪ੍ਰੀਤ ਭਾਈ ਸਾਹਿਬ ਇਹਨਾਂ ਨੇ ਅਨਾਊਂਸਮੈਂਟ ਕੀਤੀ ਆ ਉਹਦੇ ਬਾਰੇ ਪਰਿਵਾਰ ਨੂੰ ਵੀ ਅਸੀਂ ਪੁੱਛਿਆ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ ਸੀ ਹੈਗੀ ਅਤੇ ਫਿਰ ਇੱਦਾਂ ਚੰਗਾ ਵੀ ਨਹੀਂ ਲੱਗਦਾ ਵੀ ਆਪਾਂ ਸੰਗਤ ਨੂੰ ਉੱਥੇ ਸੱਦ ਕੇ ਅਤੇ ਭੁੱਖੇ 'ਤੇ ਆਏ ਸਾਰੀ ਦਿਹਾੜੀ ਉੱਥੇ ਸੜਕਾਂ ਦੇ ਉੱਤੇ ਜਾਂ ਪਿੰਡ ਦੇ ਵਿੱਚ ਇੱਧਰ ਉੱਧਰ ਘੁੰਮਣ ਫਿਰਨ ਲਈ ਛੱਡ ਦਈਏ ਉਹਨਾਂ ਲਈ ਇੱਕ ਜਾਇਜ਼ ਜਿਹਾ ਪ੍ਰਬੰਧ ਜੋ ਕੁਛ ਵੀ ਆਪਣੀ ਮਰਿਆਦਾ ਦੇ ਅਨੁਸਾਰ ਹੋਣਾ ਚਾਹੀਦਾ ਉਹ ਲਾਜ਼ਮੀ ਚਾਹੀਦਾ ਵਾ ਸੋ ਮੈਂ ਉਹਨਾਂ ਬੇਨਤੀ ਕਰਦੇ ਹਾਂ ਵੀਰ ਮੇਰਿਆਂ ਨੂੰ ਕਿ ਤੁਸੀਂ ਜ਼ਰੂਰ ਉਹਨਾਂ ਨੂੰ ਜਾ ਕੇ ਪਰਿਵਾਰ ਨਾਲ ਬੈਠੋ ਇੱਕ ਵਾਰੀ ਪਰਿਵਾਰ ਨਾਲ ਬਹਿ ਕੇ ਗੱਲਬਾਤ ਕਰੋ ਪਰਿਵਾਰ ਦੀ ਸਲਾਹ ਕਰੋ ਜੋ ਫਿਰ ਉੱਥੇ ਜੋ ਕੁਛ ਵੀ ਕਰਨ ਵਾਲਾ ਹੋਊਗਾ ਉਹਦੇ ਲਈ ਵੀ ਆਪਾਂ ਜਿਹੜਾ ਕਿਉਂਕਿ ਵੇਖੋ ਬਹੁਤ ਗੱਲਾਂ ਵਾਂ ਜਿਹਦੇ ਵਿੱਚ ਆਪਾਂ ਨੂੰ ਪੈਰ ਫੂਕ ਫੂਕ ਕੇ ਧਰਨਾ ਪੈਣਾ ਜਿਹੜਾ ਗੱਲ ਬੰਦੇ ਕਹਿੰਦੇ ਆ ਵੀ ਪਰਿਵਾਰ ਨੂੰ ਦਬਾ ਲਿਆ ਵੇਖੋ ਦਬਾਅ ਜਿਹੜਾ ਵਾ ਸਰਕਾਰੀ ਦਬਾਅ ਜਿਹੜਾ ਵਾ ਉਹ ਤਾਂ ਬਹੁਤ ਪਹਿਲੇ ਸਮੇਂ ਤੋਂ ਚੱਲਣ ਡਿਆ ਵਾ ਨਾ ਆਪਣੇ 'ਤੇ
कोई भी आपां काम करदे आ साडे परिवारां नूं उदों ही मतलब कि बुला लिया जांदा वा, थाने बुला लिया जांदा वा, खाते चैक कीते जांदे आ, सारा कई कुछ मतलब कि जिहड़ा वा उह चली जांदा आ अपना। सो जे आपां एक प्रोग्राम नूं एक आपां उस तरीके दे नाल उलीकदे आ जिहदे विच आउण वाली संगत नूं रियायत परेशान ना कीता जावे। हुण कई वारी हुंदा कि आपां प्रोग्राम उलीक लैंदे आ, पुलिस जिहड़ी की करदी आ नाके ला के ते बंदे राह दे विचों चुक चुक के ते अंदर करी जांदी आ, फिर उन्हां बंदिआं नूं छडाउण लई जिहड़ा एफर्ट करना पैंदा वा पंचायतां नूं पिंड दे मोहतबरां नूं जां कईआं नूं, उह आपां नूं जिहड़ी उह अपनी एक्सट्रा एनर्जी वेस्ट हुंदी आ। सो जे कोई प्रोग्राम आपां अगे आउण वाले समें दे विच उलीकणा वा, तुसीं परिवार कोल जाओ, उत्थे सलाह करो।